आप वालिद हैं जी? आप कहाँ पे थे? आप भी मजदूरी करते हैं? जी, मैं भी उस दिन छत के ऊपर, उसी घर में छत के ऊपर एक वो सरपाई सेट होता है ना, उसको पेंट कर रहा हूँ छत के ऊपर। बच्ची ने मुझे चाय भी दी है, पानी भी दी। 10:30 बजे मैं ऊपर ही हूँ, पता लगा मुझे 11 बजे तो भी ऊपर की गायब हो। आप घर ही थे? मैं उधर काम कर, अच्छा काम वाली जगह पे, उसी घर में जहाँ पे बच्ची थी, बच्ची गिराज धोती धोती चली गई। मैं छत के ऊपर था। अच्छा, पेंट का रंग का जो है ना झाड़ी लगा रहा था, वो बाजी ने मुझसे कहा था, वो मैंने किया। वो कह रहा था तो बच्ची गायब हो गई, इधर भाग उधर भाग। फिर मैंने 15 पे कॉल की है, उधर ही 15 वाले आए हैं, उन्होंने सवाल आठ। 15 ने आपके साथ कॉल पे भी बदतमीजी की है कोई, ये जो सवाल पूछे गए ये वो सारा? नहीं नहीं, कॉल पे नहीं किए उन्होंने, पहुंच के यानी थाना कोट लखपत की पुलिस ने की जो आई वहाँ पे। ये पुलिस पता नहीं कोट लखपत की थी, एक आदमी मेरा ख्याल है इसके अंदर मौजूद। अच्छा, तो उसने क्या कहा आपसे जब आपके पास पहुंचे? उन्होंने कहा कि जी बच्ची खुद भाग गई है, तुम ऐसे कह रहे हो कि गवाह हो गई है, ये हो गया वो हो गया। बातें काफ़ी की हैं जो मैं नहीं बता सकता हूँ, कर नहीं सकता हूँ, ठीक है। उसके बाद हम थाने, मुझे कहने लगे थाने में जाकर रिपोर्ट लिखाओ। उधर गए हैं रात को तकरीबन 11:30 बजे और रिपोर्ट लिखी है, असि उत्थे तक खाते रहे अंदर बाहर अंदर। तुम थाने ही रहे हो? हाँ जी, तो वो लिखिए, उस तो बाद जी परचा नहीं कट रहे। SHO शौकत जी कार पुटा, अच्छा SHO जुलकार पुट्टा जड़ा है ना, उन्हें आख्या जी ये जड़ा परचा है ना ये ताडा कटने, तो वह गया उनके कोल गए, उन्हें भी गल्ला गुल्ला कीतियां, तो दूजे छोटे अफसर नूं कहिंदा जी इन्हां नूं कह उत्ते जा के बह जाओ। उत्ते जा के बह गए हाँ, तो आप बाहर निकल गया, कोई गल नहीं कोई बात नहीं। तो अहीं 10:30 बजे दोवें भरा जड़े आ ना वापस आए बह बह। उस तो बाद जनाब फिर जाते रहे हैं, कोई चक्कर नहीं गल नहीं। 7 दिन गुजर गए, 7वें दिन जाके उन्होंने जी सानू फोन किया कि जी परचा कटिया। मतलब 17 का वाकया तुहाडा बच्ची गायब 17 नूं हुई ते 24 तारीख नूं परचा कटिया। 23-24 नूं परचा कटिया, ते वह भी उन्होंने इहो जिहा कटिया कि जिंदे च कोई शैल लिखी नहीं, कोई दफा जिहड़ी है खास नहीं लाई, सानू दबण वाली कोशिश की। वह जी फोटोकापी लैके आए हाँ, आपे ही उन्होंने कटिया, असी नहीं सी कोल मजबूर, ठीक है। उस तो बाद आ गया शौकत चीमे दे कोल केस इन्वेस्टिगेशन। अच्छा, ठीक है जी, उनके कोल गए हैं, उन्हें अच्छा जी करने हैं जी इंजे तो उंजे, यानी कि वो अपनी कार्रवाई दूजियां दी ना पूरी करा रहा सी, उन्हें साडी तवज्जा कोई नहीं की, दूजियां दी कार्रवाई पूरी करा रहा, उन्होंने रुपये ले ते ओ पार्टी रुपये देने वाली है। हाँ जी, वो अमीर ने लोग? हाँ जी, अमीर नहीं गए जी, जेडे बच्चे नाल निकाह पढ़ाया गया ना बहाया गया है, वो गरीब ने। अच्छा, इन्हें मगर कोई पैसा ला रहे हैं। वो क्यों ला रहे हैं पैसा? यही तो वजह है कि वो क्यों ला रहे हैं, इससे वास्ते तो असी वो बच्ची नूं देखना चाहते हैं कि वो बच्ची नाल की हो रहा की नहीं हो रहा। कल नूं ऐ जाली कागजात दस्तावेज बहा के बच्ची नूं बच्ची दे, तो वो बच्ची नूं कितने भी वेच दे। मतलब तुहाडा मेन मुतालबा है कि बच्ची नूं तुसी मिलो, और बच्ची अगने अगर अपनी रजामंदी नाल कर भी लिया निकाह तो फिर भी तुसी कुछ नहीं कहोगे, लेकिन बच्ची बच्ची होवे कौन? बच्ची दी उम्र नहीं है। हाँ, सब तो वड्डा मेन मसला है कि बच्ची दी तेरी उम्र ही नहीं, 13 साल उम्र होती। फिर सानू इतो पता लगा ही है ऐसे ग्राउंड चो ही मुंडा ही कोई, उन्होंने साडे मालक मकान दसिया मुंडा है, और इन्हों का बच्चा है, उन्होंने दसिया कि इन्हों की बच्ची ना फलाने के नाल है, और असी नामीनेट करवाए ने बंदे दोवे भरा। उन्होंने की किया, उन्होंने फड़ के एक नूं ते उत्थे लै गए ने, उन्हें साढ़े हाथ च नकाहनामा फड़ाता मुंडे ने, वह जनाब फड़ के थाने लै गए, उत्थे उन्हें आराम की जिंदगी मिली है, कंबल शंबल खाना पीना हर शै, कोई हाथ नहीं उन्हें लाया। मतलब लगता नहीं सी कि वो पुलिस स्टेशन च, ठीक है। सानू डिप्रेशन पाया गया जी, छोड़ो जी जो होना सी वो हो गया जी, है वेखो जी ए सारा कार्रवाई। बाद च असीं गए मैं चीमा साहब, कोई कार्रवाई कर दियो कि नहीं, और जी ये हुण अदालती काम है। अगो यह जवाब मिले, मैं क्या अदालत उन्होंने कहना सी कि दफा ते लाओ ना, असी दित्ती है
ਤੁਸੀਂ ਉਹਦੇ ਤੇ ਕਾਰਵਾਈ ਪਹਿਲੇ ਕਰਨੀ ਸੀ ਕਿ ਪਹਿਲੇ ਅਦਾਲਤ ਆ ਗਈ ਸੀ? ਪੁਲਿਸ ਨੇ ਤੁਹਾਡਾ ਬਰਥ ਸਰਟੀਫਿਕੇਟ ਦੀ ਕਾਪੀ ਨਾਲ ਨਹੀਂ ਲਾਈ ਬੱਚੀ ਦੇ? ਨਹੀਂ, ਉਹਨੇ ਨਾਲ ਨਹੀਂ ਲਾਈ, ਫਾਈਲ 'ਚ ਨਹੀਂ ਲਾਈ। ਲਾਈ ਹੋਣੀ। ਅੱਛਾ, ਲਾਈ ਹੋਏਗੀ। ਅਸੀਂ ਦਿੱਤੀ ਉਹਨਾਂ ਦੇ ਕੋਲ ਫਾਈਲ, ਵੇਖੋ ਜਾ ਕੇ। ਅੱਛਾ, ਉਹਨਾਂ ਦੇ ਕੋਲ ਹੈ, ਉਹਨਾਂ ਨੂੰ ਇਲਮ ਹੈ? ਹਾਂਜੀ, ਸਾਰਾ ਕੁਛ ਹੈ ਉਹਨਾਂ ਕੋਲ। ਅਤੇ ਉਹਨਾਂ ਭਾਈ ਹੈ, ਪਰਸੋਂ ਸਾਨੂੰ ਦੋ ਭਰਾਵਾਂ ਨੂੰ ਬੁਲਾਇਆ ਨੇ, ਅਤੇ ਹਾਂਜੀ ਚੀਮਾ ਸਾਹਿਬ ਬੁਲਾਇਆ ਜੀ, ਇਹੋ ਜੀ ਤੁਹਾਡਾ ਕੇਸ ਫਾਰਗ ਹੋ ਗਿਆ, ਤੁਸੀਂ ਹੁਣ ਫਾਰਗ ਜੀ, ਸਾਰਾ ਕੁਛ ਅਦਾਲਤੀ ਹੋ ਗਿਆ, ਖਤਮ ਹੋ ਗਿਆ ਕੇਸ। ਅਸੀਂ ਭਾਈ ਘਰ ਰੋਂਦੇ ਪਿੱਟਦੇ ਫਿਰਦੇ ਨੇ, ਅਤੇ ਇਹ ਹੁਣ ਬਾਜੀ ਹੋਣੀ ਸਾਡੇ ਆਪਣੇ ਨੇ, ਅਜ਼ੀਜ਼ ਨੇ, ਇਹਨਾਂ ਆਖਿਆ ਵੀ ਮੀਡੀਆ ਨੂੰ ਬੁਲਾਓ, ਜੇ ਅਗਰ ਉੱਤੇ ਤੱਕ ਕੋਈ ਗੱਲ ਪਹੁੰਚ ਜਾਵੇ ਤਾਂ ਹੋ ਸਕਦਾ ਤੁਹਾਡੀ ਬੱਚੀ ਬਾਜ਼ਾਬ ਹੋ ਜਾਵੇ, ਅਤੇ ਸਾਨੂੰ ਸਾਡੀ ਬੱਚੀ ਨੂੰ ਮਿਲਾਇਆ ਜਾਵੇ, ਕਿਸੇ ਤਰੀਕੇ ਵੀ ਮਿਲਾਇਆ ਜਾਵੇ, ਸਾਡੀ ਬੱਚੀ ਨਾ ਉਮਰ ਏ, ਬਿਲਕੁਲ ਨਾ ਬਾਲਗ ਏ, ਠੀਕ ਹੈ, ਉਹਨੂੰ ਪੇਸ਼ ਕੀਤਾ ਜਾਵੇ, ਅਤੇ ਜਿਹੜੇ ਮੁਜਰਮ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਜਿਹੜਾ ਕੇਸ ਦਾ ਹੱਕ ਬਣਦਾ ਹੈ ਉਹ ਕੇਸ ਕੱਟਿਆ ਜਾਵੇ, ਅਤੇ ਫਿਰ ਅਸੀਂ ਮੁਤਮਿਨ ਹੁੰਦੇ ਹਾਂ। میں خود اس وقت تذبذب کا شکار ہوں کہ آخر وجہ کیا ہے کہ پولیس کے پاس جب کوئی غریب شخص جاتا ہے اور اس کے ساتھ ظلم اور زیادتی کی داستان رقم ہوتی ہے تو پولیس متعلقہ دفعات کیوں نہیں لگاتی؟ آخر پولیس کے آڑے کون سی ایسی ہرڈل ہے کہ جس کی وجہ سے پولیس صحیح طریقے سے کام نہیں کرتی اور وہ پوری پولیس کو بدنام کر دیتی ہے؟ تھانہ کوٹ لکھپت میں یہ لوگ گئے، وہاں پر جا کر انہوں نے سب واقعہ بتایا، پہلے وہ جب 15 کی کال پہ یہاں پہ پہنچے تو ان کے ساتھ بدتمیزی بھی کی، اور پھر جس گھر سے بچی بھاگ جائے تو اس پر کئی سوال کھڑے ہو جاتے ہیں، کیونکہ بیٹیاں جو ہے وہ گھر کی عزت ہوتی ہیں، زینت ہوتی ہیں، اور پھر ان کو وہاں پر جملے بازی کی، اور اس کے بعد تھانے میں بھی ان کو جس ٹارچر کا نشانہ بنایا گیا ہے، یہ میری سمجھ سے بالا تر ہے کہ آخر پولیس جو ہے وہ زخموں پہ مرہم لگانے کے لیے، پولیس اس سوسائٹی میں امن قائم کرنے کے لیے، لیکن جب وہ سائل کے ساتھ اس طرح سے بدتمیزی کرے گی اور ہتک آمیز رویہ اختیار کرے گی تو سائل کہاں پہ جائے گا؟ وہ تو مایوس ہوگا۔ حالانکہ ڈی آئی جی آپریشنز کی جانب سے، سی پی او کی جانب سے اور آئی جی کی جانب سے یہ انسٹرکشنز ہیں کہ سائل کے ساتھ جو ہے وہ بہیمانہ سلوک نہ کیا جائے، ان کو نہ ہتک آمیز رویہ ان کے ساتھ رکھا جائے، بلکہ ان کو تسلی کے ساتھ بٹھا کے بات سنی جائے، لیکن ایسا نہیں ہو رہا پولیس میں۔ تھانہ کوٹ لکھپت کی پولیس نے ان کے ساتھ اور کیا کیا؟ ان کے تایا، بچی کے تایا زرمین کے، اور ان کی تائی ہمارے ساتھ موجود ہیں۔ آپ بھی ساتھ تھے جی جب آپ لوگ تھانے گئے، سارا واقعہ ہوا، کیسے پتہ چلا آپ کو؟ تسی گل دسو گے تو انصاف ملے گا نا، بچی تہاڈے نوں ملے گی، بچی جو جڑی تہاڈے نال زیادتی ہوئی ہے ازالہ ہوئے گا، ہویا کی سی، مطلب پتہ کیویں چلا؟ جویں بچی اغوا ہوئی ہے اس تو بعد ਇਹਨਾਂ ਨੇ ਐਸ ਆਈ ਦਾਇਰ ਕਰਵਾਈ ਹੈ ਜਿਹੜੀ, ਉਹ 7 ਦਿਨ ਦਾ ਸਮਾਂ ਲੋਕ ਵਕਤ ਉਹਦੇ 'ਚ ਨਾ ਗਿਆ, ਉਹਨੇ ਜਿਹੜੀ ਕਿਸੇ ਤਰੀਕੇ ਦੀ ਗੱਲ ਨਹੀਂ ਸੁਣੀ। ਮੈਂ ਫਿਰ ਇਹਦੇ ਨੂੰ 7 ਦਿਨਾਂ ਤੋਂ ਬਾਅਦ ਮੈਂ ਗਿਆ ਵਾਂ, ਐਸ ਐਚ ਓ ਨੇ ਕਾਗਜ਼ ਦੇ ਸੁੱਟ ਕੇ ਮਾਰੇ ਨੇ। ਜਦੋਂ ਤੁਸੀਂ ਨਾਲ ਗਏ ਤਾਂ ਐਸ ਐਚ ਓ ਨੇ ਕਾਗਜ਼ ਸੁੱਟੇ? ਦਰਖਾਸਤ ਤੁਹਾਡੀ ਸੁੱਟਤੀ? ਇਹ ਤੁਸੀਂ ਮਤਲਬ ਨਿਕਾ ਸਾਰਾ ਰਿਕਾਰਡ ਲੈ ਕੇ ਗਏ ਸੀ? ਹਾਂਜੀ, ਜੰਮਨ ਪਰਚੀ ਵਗੈਰਾ ਇਹ ਵੋ। ਅੱਛਾ, ਉਹਨੇ ਕਿਹਾ ਇਹਨਾਂ ਨੂੰ ਉਤਲੇ ਕਮਰੇ 'ਚ ਬਿਠਾ ਲਓ, ਸੁਣਨੇ ਇਹਨਾਂ ਦੀ ਗੱਲ ਵਿਹਲੇ ਹੋ ਕੇ। ਅਤੇ ਐਸ ਐਚ ਓ ਸਾਹਿਬ ਕੀ ਕਰ ਰਹੇ ਸੀ, ਕੋਈ ਕਿਸੇ ਖਾਸ ਮੀਟਿੰਗ 'ਚ ਸੀ? ਨਹੀਂ, ਫਾਰਗ ਬੈਠੇ ਸਨ, ਬਸ ਇੱਕ ਦੋ ਬੰਦੇ ਆਏ ਸਨ। ਐਸ ਐਚ ਓ ਕੌਣ ਸੀ ਜਿਹਨੇ ਕਾਗਜ਼ ਸੁੱਟੇ? ਇਹ ਹੈ ਨਹੀਂ, ਜ਼ੁਲਫਕਾਰ ਬੁੱਟਾ ਸਾਹਿਬ। ਜ਼ੁਲਫਕਾਰ ਬੁੱਟਾ ਸਾਹਿਬ ਨੇ ਕਾਗਜ਼ ਚਲਾ ਕੇ ਮਾਰੇ? ਹਾਂਜੀ। ਅੱਛਾ, ਉਹਦੇ ਬਾਅਦ ਉਹਨੂੰ ਮੁਲਾਜ਼ਮ ਨੂੰ ਕਹਿੰਦਾ ਇਹਨਾਂ ਨੂੰ ਤਿਲ ਜਾ ਕੇ ਬਿਠਾ ਲ, ਵਿਹਲੇ ਹੋ ਕੇ ਗੱਲ ਕਰਦੇ ਹਾਂ। ਰਾਤ 10:30 ਵਜੇ ਤੀਕਰ ਅਸੀਂ ਉੱਥੇ ਬੈਠੇ ਰਹੇ ਹਾਂ। ਕਿੰਨੇ ਵਜੇ ਗਏ ਸੀ ਅਤੇ ਰਾਤ 10:30 ਹੋ ਗਏ? ਤਕਰੀਬਨ 4 ਕੁ ਦਾ ਟਾਈਮ ਸੀ, 4:15। 4:15 ਤੁਸੀਂ ਥਾਣੇ ਗਏ, ਐਸ ਐਚ ਓ ਸਾਹਿਬ ਨੇ ਤੁਹਾਨੂੰ ਕਾਗਜ਼ ਸੁੱਟੇ ਅਤੇ ਕਿਹਾ ਇਹਨੂੰ ਉੱਤੇ ਬਿਠਾਓ, ਫਿਰ ਗੱਲ ਸੁਣਦੇ ਹਾਂ। ਤੁਸੀਂ ਰਾਤ 10:30 ਤੱਕ ਬੈਠੇ ਰਹੇ? 10:30 ਵਜੇ ਤੀਕਰ ਉੱਥੇ ਬੈਠੇ ਰਹੇ ਹਾਂ। ਫਿਰ ਗੇਟ 'ਤੇ ਜਿਹੜਾ ਮੁਲਾਜ਼ਮ ਬਹਿੰਦਾ ਉਹਨੂੰ ਬਕਾਇਦਾ ਤੌਰ 'ਤੇ ਪੁੱਛਿਆ, ਮੈਂ ਕਿਹਾ ਯਾਰ ਕਦੋਂ ਆਉਣਗੇ ਐਸ ਐਚ ਓ ਸਾਹਿਬ? ਉਹ ਕਹਿੰਦਾ ਜੀ ਕੋਈ ਪਤਾ ਨਹੀਂ, ਅਜੇ ਘੰਟਾ ਵੀ ਲੱਗ ਸਕਦਾ, ਡੇਢ ਵੀ ਲੱਗ ਸਕਦਾ, ਦਿਲ ਕਰੇ ਤਾਂ ਹੁਣ ਆ ਜਾਂਦਾ। ਅੱਛਾ, ਮਤਲਬ ਐਸ ਐਚ ਓ ਸਾਹਿਬ ਦੀ ਮਰਜ਼ੀ ਹੈ? ਮਰਜ਼ੀ, ਐਸ ਐਚ ਓ ਸਾਹਿਬ ਆਲ ਇਨ ਆਲ ਨੇ ਥਾਣੇ ਦੇ ਜਦੋਂ ਮਰਜ਼ੀ ਆਉਣ? ਹਾਂਜੀ। ਅੱਛਾ,
ਉਸ ਤੋਂ ਬਾਅਦ ਫਿਰ ਇਹਨਾਂ ਨੇ ਸਾਨੂੰ ਉਹ ਕਚਹਿਰੀ ਵਾਲੇ ਚੱਕਰ 'ਚ ਪਾਤਾ, ਜਾਓ ਜੀ ਅੱਜ ਸਾਡੇ ਉੱਥੇ ਬਿਆਨ ਹੈਗੇ ਜੇ ਬੱਚੀ ਦੇ, ਉੱਥੇ ਗਏ ਐਸ ਐਚ ਓ ਸਾਹਿਬ ਨੇ ਤੁਹਾਡੀ ਗੱਲ ਹੀ ਨਹੀਂ ਸੁਣੀ ਉਸ ਤੋਂ ਬਾਅਦ? ਨਾ, ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ ਸੁਣੀ ਉਹਨੇ। ਉਹ ਸਮਝ ਲਓ ਕਿ ਫਿਰ ਉਹਦੇ ਕੋਲ ਜਦੋਂ ਆਏ ਹਾਂ ਦੁਬਾਰਾ ਅਸੀਂ, ਫਿਰ ਉਹ ਜਿਹੜਾ ਨਾ ਉਹਨੇ ਕੋਈ ਮੁਲਾਜ਼ਮ ਜਿਹੜਾ ਦਰਖਾਸਤ ਲਿਖਣ ਲਈ ਹੁੰਦਾ ਉਹਦੇ ਅੱਗੇ ਸਾਨੂੰ ਪੇਸ਼ ਕਰਤਾ ਜੀ ਐਮਿਟੀਕੇਸ਼ਨ ਵਾਲਿਆਂ ਕੋਲ ਜਾ, ਇਹਨੂੰ ਇਹਨਾਂ ਦਾ ਹੁਣ ਸਿਲਸਿਲਾ ਉੱਧਰ। ਉਹਦੇ ਕੋਲ ਗਏ ਹਾਂ, ਉਹਨੇ ਕਿਹਾ ਜੀ ਇਹ ਤੁਹਾਡਾ ਕੇਸ ਸਮਝੋ ਕਿ ਅਦਾਲਤ 'ਚ ਚਲਾ ਗਿਆ। ਅੱਛਾ, ਇੱਥੇ ਨਹੀਂ ਗਿਆ ਉਹ। ਫਿਰ ਅਸੀਂ ਅਦਾਲਤ ਦਾ ਉਹਨੂੰ ਪੁੱਛਿਆ ਵੀ ਸਾਨੂੰ ਕੁਛ ਦੱਸ ਉੱਥੇ ਕਿਸ ਤਰ੍ਹਾਂ ਮਿਲੀਏ, ਕੀ ਚੱਕਰ ਹੈ, ਕੀ ਸਿਸਟਮ ਹੈ। ਉਹਨੇ ਉਹ ਵੀ ਕੁਛ ਸਾਨੂੰ ਮਤਲਬ ਖੋਲ੍ਹ ਕੇ, ਤੁਹਾਨੂੰ ਇੰਨਾ ਨਹੀਂ ਪਤਾ ਸੀ ਕਿ ਮਤਲਬ ਅਦਾਲਤ ਜਾਂ ਤੁਸੀਂ ਕਿਸੇ ਵਕੀਲ ਦੇ ਜ਼ਰੀਏ ਜਾਣਾ? ਵਕੀਲ ਦੇ ਜ਼ਰੀਏ ਬੇਟਾ, ਫਿਰ ਇਹ ਵਕੀਲ ਇੱਕ ਕੀਤਾ। ਅੱਛਾ, ਉਹਦੇ ਜ਼ਰੀਏ ਅਸੀਂ ਗਏ ਹਾਂ, ਲੇਕਿਨ ਉਹ ਸਮਝ ਲਓ ਕਿ ਉਹ ਵਕੀਲ ਵੀ ਉਹਨਾਂ ਨਾਲ ਕੰਪਰੋਮਾਈਜ਼ ਉਹਨਾਂ ਦਾ ਹੋ ਗਿਆ, ਜੋ ਵੀ ਉਹ ਸਮਝ ਲਓ ਉਹਨੇ ਵੀ ਇੰਨਾ ਸਾਨੂੰ ਨਾ ਅੰਦਰ ਤਿਕਰ ਅਦਾਲਤ ਦੇ ਨਹੀਂ ਪਹੁੰਚਾਇਆ। ਅੱਛਾ, ਅਦਾਲਤ ਦੇ ਅੰਦਰ ਤਿਕਰ ਜਿਹੜਾ ਉਹ ਨਹੀਂ ਪਹੁੰਚਾਇਆ ਸਾਨੂੰ, ਕਿ ਅਸੀਂ ਜਾ ਕੇ ਜੱਜ ਸਾਹਿਬ ਨੂੰ ਕਹੀਏ ਵੀ ਇਹ ਮਸਲਾ, ਲੇਕਿਨ ਨਹੀਂ ਉਹਨੇ ਨਹੀਂ ਅੰਦਰ ਪਹੁੰਚਾਇਆ ਸਾਨੂੰ। ਉੱਥੋਂ ਹੀ ਉਹਨਾਂ ਦੇ ਵਕੀਲ ਨਾਲ ਮਿਲ ਕੇ ਅਤੇ ਉਹਨੇ ਕਿਹਾ ਜੀ ਇਹ ਤੁਹਾਡਾ ਸਮਝੋ ਸਿਲਸਿਲਾ ਜਿਹੜਾ ਨਾ ਉਹ ਖਤਮ ਹੋ ਚੁੱਕਿਆ, ਹੁਣ ਸਾਡੇ ਕੇਸ ਦੇ ਵਿੱਚ ਹੈ ਕੁਛ ਨਹੀਂ। ਇਹ ਕਦੋਂ ਦੀ ਗੱਲ ਹੈ? ਇਹ ਤਕਰੀਬਨ ਵਾਹਵਾ ਕੋਈ 10-11 ਦਿਨ ਹੋ ਗਏ। ਅੱਛਾ, 10-11 ਦਿਨ ਬੁਲਾ ਪਹਿਲੇ ਬੁਲਾ ਕੇ ਤੁਹਾਨੂੰ ਪੁਲਿਸ ਨੇ ਕਿਹਾ ਤੁਹਾਡਾ ਸਿਲਸਿਲਾ ਖਤਮ ਹੋ ਗਿਆ? ਖਤਮ ਹੋ ਗਿਆ ਨਹੀਂ, ਤੁਸੀਂ ਪੁੱਛਿਆ ਨਹੀਂ ਕਿ ਬਾਅਦ 'ਚ ਗਿਆ? ਅੱਛਾ, ਪਹਿਲੇ ਉਸ ਵਕੀਲ ਨੇ ਕਿਹਾ, ਉਹਨੇ ਕਿਹਾ ਜੀ ਉਹ ਵਕੀਲ ਬਹੁਤ ਭਾਰਾ ਹੈਗਾ, ਹਾਈ ਕੋਰਟ ਦਾ ਵਕੀਲ ਜੇ। ਅੱਛਾ, ਇਹਦੇ ਨਾਲ ਤੁਸੀਂ ਜਿਹੜਾ ਨਾ ਨਹੀਂ ਕਹਿ ਸਕਦੇ। ਇਹ ਤੁਹਾਨੂੰ ਵਕੀਲ ਤੁਹਾਡਾ ਮਸ਼ਵਰਾ ਦੇ ਰਿਹਾ? ਇਹ ਸਾਡਾ ਵਕੀਲ ਮਸ਼ਵਰਾ ਦੇ ਰਿਹਾ ਸਾਨੂੰ। ਅੱਛਾ, ਉਹ ਫਿਰ ਉਹਨੂੰ ਪੁੱਛਿਆ ਵੀ ਕੀ ਵਜ੍ਹਾ, ਤੂੰ ਚੱਲ ਵਕੀਲ ਨੂੰ ਮੱਥੇ ਲਾ। ਵਕੀਲ ਨੂੰ ਉਹਨੇ ਇੱਕ ਆਖਰੀ ਦਫ਼ਾ ਸਮਝ ਲਓ ਮੱਥੇ ਜਾਇਆ, ਜਦੋਂ ਅਸੀਂ 4 ਦਫ਼ਾ ਉੱਥੇ ਜਾ ਚੁੱਕੇ ਹਾਂ ਭੱਜ ਦੌੜ ਕੇ, ਸ਼ਾਇਦ ਅੱਜ ਬੱਚੀ ਨਾਲ ਉੱਥੇ ਮੁਲਾਕਾਤ ਹੋਈ, ਅੱਜ ਹੋਈ, ਲੇਕਿਨ ਨਹੀਂ, ਪੁਲਿਸ ਨੇ ਬੱਚੀ ਨਾਲ ਮੁਲਾਕਾਤ ਨਹੀਂ ਕਰਾਈ। ਸਿਰਫ ਇਹਨਾਂ ਦੇ ਦੱਸਣ 'ਤੇ ਜਾਂਦੇ ਸਾਂ ਕਿ ਅੱਜ ਉਹਨੂੰ ਜਿਹੜਾ ਨਾ ਬਿਆਨ ਹੈਗੇ ਜੀ ਉੱਥੇ ਜਾਓ। ਅੱਛਾ, ਅਸੀਂ ਜਾਂਦੇ ਸਾਂ ਨਾ ਉੱਥੇ ਕੋਈ ਬੱਚੀ ਮਿਲਦੀ ਸੀ, ਉਹ ਵਕੀਲ ਸਾਹਿਬ ਆਪੇ ਹੀ ਇਹਨਾਂ ਦੇ ਬਿਆਨ ਲੈ ਕੇ ਆਪੇ ਹੀ ਇਹਨਾਂ ਦੀ ਸਾਰੀ ਕਾਰਵਾਈ ਉੱਥੇ ਹੀ ਬੈਠੇ ਪੂਰੇ ਕਰ ਰਹੇ। ਅੱਛਾ, ਇਹ ਥਾਣੇ 'ਚ ਬਹਿ ਕੇ ਇਹਨਾਂ ਦੀ ਕਾਰਵਾਈ ਸਾਰੀ ਪੂਰੀ ਹੋ ਰਹੀ ਹੈ, ਸਾਨੂੰ ਨਜਾਇਜ਼। ਤੁਸੀਂ ਸਮਝਦੇ ਹੋ ਕਿ ਪੁਲਿਸ ਨੇ ਉਹਨਾਂ ਨੂੰ ਸਪੋਰਟ ਕੀਤਾ? ਹਾਂ, ਪੂਰਾ ਸਪੋਰਟ ਕੀਤਾ, ਥੋੜ੍ਹਾ ਬਹੁਤ ਨਹੀਂ। ਅਤੇ ਦੂਸਰਾ, ਪੁਲਿਸ ਨੇ ਤੁਹਾਡੇ ਨਾਲ ਰਵੱਈਆ ਠੀਕ ਨਹੀਂ ਰੱਖਿਆ? ਠੀਕ ਨਹੀਂ ਰੱਖਿਆ, ਖਾਸ ਕਰ ਜਿਹੜੇ ਹੁਣ ਚੀਮਾ ਸਾਹਿਬ ਉਹ ਦੱਸ ਰਿਹਾ ਬੱਚਾ ਵੀ ਉਹ ਆਏ ਸਨ, ਉਹ ਵੀ ਮੇਰੇ ਸਾਹਮਣੇ ਦਾ ਵਾਕਿਆ। ਚੀਮਾ ਸਾਹਿਬ ਆਏ ਨੇ, ਮੈਂ ਜੀ ਇੱਥੇ ਬਕੂਆ ਬਣਾਉਣਾ ਜੀ, ਉਹ ਕਾਗਜ਼ ਇੱਕ ਫੜਿਆ, ਨਕਸ਼ਾ ਬਣਾਉਣਾ, ਉਹਦੇ 'ਤੇ ਲਕੀਰਾਂ ਮਾਰੀ ਜਾ ਰਹੇ ਨੇ, ਅਤੇ ਉਹ ਹੁਣ ਕਹਿ ਰਹੇ ਨੇ ਇਹ ਕਿੰਨਾ ਦਾ ਘਰ ਹੈ, ਕਿੰਨਾ ਦਾ ਘਰ ਹੈ, ਉਹ ਨਜਾਇਜ਼ ਮਤਲਬ ਸਮਝ ਲਓ ਟਾਈਮ ਪਾਸ ਕਰਨ ਵਾਲੀ ਗੱਲ। ਅੱਛਾ, ਉਹ ਇਹ ਘਰ ਪੁੱਛ ਰਹੇ ਨੇ ਵੀ ਕਿੰਨਾ ਦੇ, ਮੈਂ ਕਿਹਾ ਯਾਰ ਕਿਰਾਏ 'ਤੇ ਆਏ ਹਾਂ, ਸਾਨੂੰ ਕੀ ਪਤਾ ਕੌਣ ਕੌਣ ਰਹਿੰਦੇ ਨੇ ਅਤੇ ਕੌਣ ਕੌਣ ਨਹੀਂ ਰਹਿੰਦੇ, ਇਸ ਚੀਜ਼ ਦਾ ਮੈਂ ਕਿਹਾ ਸਾਨੂੰ ਨਹੀਂ ਪਤਾ ਹੈਗਾ। ਅਸੀਂ ਮੈਂ ਕਿਹਾ ਤਕਰੀਬਨ 15 ਦਿਨ ਹੋਏ ਨੇ ਉੱਧਰੋਂ ਆਏ ਹਾਂ, ਸਾਨੂੰ ਮਕਾਨ ਛੱਡਿਆ, ਅਤੇ ਮੈਂ ਕਿਹਾ ਇੰਨੇ ਚਿਰ 'ਚ ਕਿਹਦੇ ਨਾਲ ਇੱਥੇ ਦੁਆ ਸਲਾਮ ਹੁੰਦੀ ਹੈ ਜਿਹੜਾ ਅਸੀਂ ਤੈਨੂੰ ਕਹੀਏ ਇਹ ਫਲਾਣੇ ਦਾ ਘਰ ਹੈ ਅਤੇ ਇਹ ਢੀਂਗੜੇ ਦਾ ਘਰ, ਮੈਂ ਕਿਹਾ ਸਾਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ ਹੈਗਾ। ਫਿਰ ਅੱਗੋਂ ਬੜਾ ਸੋਹਣਾ ਕਹਿੰਦਾ ਬਾਹਰ ਲੈ ਆ, ਆਜੋ ਬਾਹਰ ਹੈ, ਕਹਿੰਦਾ ਯਾਰ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਇਸ ਕੇਸ ਲਈ ਇੱਕ ਤਾਂ ਪੈਸਾ ਚਾਹੀਦਾ, ਦੂਸਰਾ ਟਾਈਮ ਚਾਹੀਦਾ, ਅਤੇ ਤੁਹਾਡੇ ਕੋਲ ਦੋਨੋਂ ਚੀਜ਼ਾਂ ਨਹੀਂ, ਕਿਉਂਕਿ ਤੁਸੀਂ ਡੇਲੀ ਮਜ਼ਦੂਰੀ ਕਰਨੀ ਹੈ, ਡੇਲੀ ਖਾਣਾ ਹੈ। ਹਾਂਜੀ, ਅੱਛਾ, ਇਹਨੇ ਉਹ ਖੁੱਲ੍ਹ ਕੇ ਕਿਹਾ ਜੀ ਤੁਹਾਡੇ ਕੋਲ ਦੋਨੋਂ ਚੀਜ਼ਾਂ ਨਹੀਂ ਹੈਗੀਆਂ ਤਾਂ ਫਿਰ ਤੁਸੀਂ ਕੇਸ ਕਿਉਂ? ਇਹ ਐਸ ਐਚ ਓ ਦੇ ਅਲਫਾਜ਼ ਨੇ, ਇਹ ਉਹ ਸ਼ੌਕਤ ਚੀਮਾ, ਸ਼ੌਕਤ ਚੀਮਾ, ਅੱਛਾ, ਸ਼ੌਕਤ ਚੀਮਾ ਦੇ, ਸ਼ੌਕਤ ਚੀਮਾ ਸਾਹਿਬ, ਕਿਉਂਕਿ ਉਹ ਘਰ ਆਏ ਸਨ ਦੇਖਣ ਐਮਿਟੀਕੇਸ਼ਨ ਵਾਲੇ, ਉਹਨਾਂ ਦੇ ਅਲਫਾਜ਼ ਨੇ ਵੀ ਜੇ ਤੁਹਾਡੇ ਕੋਲ ਅਗਰ ਨਹੀਂ ਸੀ ਪੈਸੇ ਹੈਗੇ ਤੁਸੀਂ ਇਸ ਪਾਸੇ ਕਿਉਂ ਤੁਰੇ, ਤੁਸੀਂ ਯਾਰ ਰਹੇ, ਮਤਲਬ ਇਹਦਾ ਮਤਲਬ ਹੈ ਕਿ ਜਿਹਦੇ ਕੋਲ ਪੈਸਾ ਨਾ ਹੋਵੇ ਉਹ ਪੁਲਿਸ ਵਾਲੇ ਨਾ ਜਾਵੇ? ਹਾਂ, ਬਸ ਉਹ ਮਰ ਜਾਏ ਜੀ, ਉਹ ਪੁਲਿਸ ਵਾਲੇ ਨੂੰ ਜਾਵੇ, ਮਰ ਜਾਏ। ਇਹਨਾਂ ਦਾ ਇਹੋ ਜਿਹੜਾ ਰਵੱਈਆ ਨਾ ਇਹ ਹੈਗਾ ਕਿ ਸਾਡੇ ਕੋਲ ਨਾ ਇਹ ਮਰ ਜਾਣ ਤਾਂ ਬਿਹਤਰ। ਅੱਛਾ, ਔਰ ਉਸ ਦੇ ਬਾਅਦ ਫਿਰ ਵੀ ਇਹਨਾਂ ਨੇ ਅਦਾਲਤ ਦੇ ਸਾਡੇ ਚੱਕਰ ਲਵਾ ਕੇ ਜਦੋਂ ਇਹਨੇ ਫਿਰ ਬੁਲਾਇਆ ਆਖਰੀ ਦਫ਼ਾ, ਇਹਨੇ ਕਿਹਾ ਜੀ ਅੱਜ ਤੁਸੀਂ ਆਉਣਾ, 4 ਤਰੀਕ ਦਾ ਕਿਹਾ ਜੀ, 4 ਤਰੀਕ ਨੂੰ ਨਾ ਉਹਦੇ ਮੁੰਡੇ ਦੇ ਬਿਆਨ ਹੈਗੇ ਜੀ, ਜਿਹੜਾ ਮੁੰਡਾ ਫੜਾਇਆ ਸੀ ਇੱਕ ਇਹਦਾ ਭਾਈ ਜਿਹੜਾ ਬੱਚਾ ਲੈ ਕੇ ਗਿਆ, ਉਸ ਬੱਚੇ ਨੂੰ ਵੀ ਸਮਝ ਲਓ ਕਿ ਬੜੇ ਤਰਲੇ ਪਾ ਪਾ ਕੇ ਕਿਸੇ ਦੇ ਕਿ ਯਾਰ ਸਾਡੀ ਕੋਈ ਸੁਣਵਾਈ ਨਹੀਂ ਕਰਦੇ ਅਤੇ ਕੋਈ ਖੁਦਾ ਦਾ ਖੌਫ ਕਰੋ। ਉਹ ਕਿਸੇ ਨੇ ਕਿਹਾ ਕਿ ਸਾਡਾ ਪਰਚਾ ਕਟਵਾਇਆ, ਉਹ ਬੱਚਾ ਫਿਰ ਜਿਹੜਾ ਨਿਕਾਹਨਾਮਾ ਮੇਰੇ ਹੱਥ 'ਚ ਦਿੱਤਾ। ਅੱਛਾ,
ਪੂਰੇ ਭਾਈ ਨੇ ਕਿ ਬੱਚੀ ਨੇ ਨਿਕਾਹ ਕਰ ਲਿਆ ਉਹਨੇ ਜੀ ਆਹ ਲੋਕ ਹੋਇਆ ਤੁਹਾਡੀ ਬੱਚੀ ਨੇ ਨਿਕਾਹ ਕਰ ਉਹ ਤੁਸੀਂ ਕਿਹਾ ਨਹੀਂ ਕਿ ਬਾਲਗ ਨਹੀਂ ਹੈਗੀ ਬੱਚੀ ਮੈਂ ਉਹਨੂੰ ਕਿਹਾ ਮੈਂ ਕਿਹਾ ਪੁੱਤਰ ਬੱਚੀ ਤਾਂ ਅਜੇ ਨਾ ਬਾਲਗ ਹੈ ਅਤੇ ਤੂੰ ਮੈਂ ਕਿਹਾ ਬੇਟਾ ਮੈਂ ਮੰਨ ਲਿਆ ਵੀ ਉਹਨੇ ਨਿਕਾਹ ਕਰ ਲਿਆ ਲੇਕਿਨ ਹੁਣ ਤੂੰ ਥੋੜ੍ਹੀ ਜਿਹੀ ਤਕਲੀਫ ਕਰ ਕਿ ਅਸੀਂ ਤੈਨੂੰ ਥਾਣੇ ਲਿਜਾਣਾ ਸਾਰੀਆਂ ਗੱਲਾਂ ਉਸੇ ਹੋਣਗੀਆਂ ਉਹ ਵੀ ਪੂਰੇ ਦਿਮਾਗ ਹੋ ਕੇ ਕਿ ਚੱਲ ਇਹਨਾਂ ਨੇ ਕਿਹੜਾ ਕੁਛ ਕਰ ਲੈਣਾ ਉਹ ਪੂਰੇ ਦਿਮਾਗ ਗਿਆ ਅਤੇ ਉਸੇ ਥਾਣੇ ਜਾ ਕੇ ਵੀ ਅਸੀਂ ਤਿੰਨ ਚਾਰ ਚੱਕਰ ਮਗਰ ਗਏ ਹਾਂ ਉਹਦਾ ਇਹੋ ਹੀ ਸਿਲਸਿਲਾ ਦੇਖਿਆ ਉਹਦੇ 'ਤੇ ਕੋਈ ਕਾਰਵਾਈ ਨਹੀਂ ਹੋ ਰਹੀ ਕਿਸੇ ਵਾਸਤੇ ਉਹਨੂੰ ਪ੍ਰੋਟੋਕੋਲ ਮਿਲ ਰਿਹਾ ਬੋਲ ਬਿਲਕੁਲ ਅਯਾਸ਼ੀ 'ਚ ਹੈ ਹਾਂ ਅੱਛਾ ਖਾਣਾ ਛਾਣਾ ਉੱਥੇ ਉਹਨੂੰ ਆਰਾਮ ਨਾਲ ਮਿਲ ਰਿਹਾ ਮੰਜੀ ਬਿਸਤਰਾ ਮਿਲ ਰਿਹਾ ਉਹਨੇ ਉੱਥੇ ਮਤਲਬ ਇਸ ਤਰ੍ਹਾਂ ਰਹਿ ਰਹੇ ਥਾਣੇ ਜਿਸ ਤਰ੍ਹਾਂ ਕਰ ਰਹੇ ਹਾਂ ਘਰ ਜਿਸ ਤਰ੍ਹਾਂ ਸਮਝ ਲਓ ਮਹਿਮਾਨ ਆਇਆ ਉਹਨਾਂ ਦਾ ਇਹ ਸਾਹਿਬ ਅਤੇ ਮੈਂ ਤਾਂ ਇਹ ਕਹਿੰਦਾ ਵੀ ਇਹ ਆਪਣਾ ਭੁੱਟਾ ਸਾਹਿਬ ਮੈਂ ਜ਼ੁਲਫਕਾਰ ਭੁੱਟਾ ਸਾਹਿਬ ਅਗਰ ਇਹਨਾਂ ਦੀ ਕੋਈ ਬੱਚੀ ਹੁੰਦੀ ਯਾਰ ਇਹਨਾਂ ਨਾਲ ਜ਼ਾਤੀ ਹੈ ਬਕੂਆ ਹੁੰਦਾ ਅਤੇ ਫਿਰ ਵੀ ਉਹਨੂੰ ਇਸ ਤਰ੍ਹਾਂ ਹੀ ਦਬਾਉਂਦੇ ਕਿ ਨਹੀਂ ਹੈ ਬਕੂਆ ਉਸੇ ਤੱਕ ਪਹੁੰਚਣਾ ਚਾਹੀਦਾ ਅੱਗੇ ਉੱਥੇ ਫਿਰ ਮੁਲਾਜ਼ਮ ਇਹ ਸਮਝ ਲਓ ਕਿ ਜਿਵੇਂ ਇਹ ਬੱਚੇ ਦੱਸ ਰਹੇ ਵੀ ਟੀਚਰਾਂ ਕਰ ਰਹੇ ਮੇਰੇ ਸਾਹਮਣੇ ਨੇ ਵੀ ਗੱਲ ਇਹ ਹੋਈ ਹੈ ਕਿ ਉਹ ਕਹਿ ਰਹੇ ਨੇ ਯਾਰ ਤੂੰ ਇਹ ਦੇਖ ਵੀ ਬੱਚੀ ਦੀ ਉਮਰ ਇੰਨੀ ਘੇਰੀ ਹੈ ਉਹਦੇ ਨਾਲ ਅਗਰ ਕੋਈ ਕਿਸੇ ਕਿਸਮ ਦਾ ਬਕੂਆ ਹੋ ਜਾਂਦਾ ਤਾਂ ਉਦੋਂ ਕੀ ਸੀਨ ਹੋਏਗਾ ਅੱਗੋਂ ਇਹ ਅਲਫਾਜ਼ ਕਹਿ ਰਹੇ ਮਤਲਬ ਤੰਗ ਕਰ ਰਹੇ ਟੋਰਚਰ ਕਰ ਰਹੇ ਜ਼ਿਹਨੀ ਤੌਰ ਤੇ ਇਹਨਾਂ ਦਾ ਇਹ ਸਮਝ ਲਓ ਕਿ ਜਿਵੇਂ ਇਹਨਾਂ ਦੀਆਂ ਆਪਣੀਆਂ ਮਾਵਾਂ ਬੇਟੀਆਂ ਤਾਂ ਹੈ ਹੀ ਨਹੀਂ ਕਿਉਂਕਿ ਜੇ ਅਗਰ ਇਹਨਾਂ ਦੀਆਂ ਆਪਣੀਆਂ ਮਾਵਾਂ ਬੇਟੀਆਂ ਹੋਣ ਤਾਂ ਇੰਨੇ ਉਹ ਅਲਫਾਜ਼ ਕਹਿੰਦੇ ਅੱਛੇ ਲੱਗਦੇ ਨੇ ਵੀ ਯਾਰ ਇਹ ਆਹਰ ਮਜ਼ਬੂਰ ਨੇ ਮਾਂ ਬਾਪ ਨੀਅਤ ਆਇਆ ਬੱਚੀ ਦਾ ਚਲੋ ਇਹ ਚੱਲ ਕੇ ਆ ਗਏ ਨੇ ਲੇਕਿਨ ਉਹਨਾਂ ਨੂੰ ਇਸ ਚੀਜ਼ ਦਾ ਕੋਈ ਮਤਲਬ ਨਹੀਂ ਜੇ ਹੈਗਾ ਇਹਨਾਂ ਨੇ ਉੱਧਰੋਂ ਪੈਸੇ ਲੈ ਗਏ ਜੋ ਵੀ ਕੀਤਾ ਇਹਨਾਂ ਨੇ ਸਭ ਇੱਥੇ ਹੀ ਪਾਣੀ ਫੇਰਿਆ ਥਾਣੇ 'ਚ ਥਾਣੇ 'ਚ ਹੀ ਸਮਝ ਲਓ ਸਾਰੇ ਕਾਗਜ਼ਾਤ ਇਹਨਾਂ ਨੇ ਸਾਨੂੰ ਫੜਾਏ ਨੇ ਅੱਗੇ ਜੱਜ ਕੋਲ ਜੇ ਤੁਸੀਂ ਕਹੋ ਨਾ ਜੱਜ ਕੋਲ ਤਾਂ ਇਹਨਾਂ ਨੇ ਜਾਣ ਹੀ ਨਹੀਂ ਪੁਲਿਸ ਦੀ ਤਾਂ ਵੈਸੇ ਰੇਟ ਨਜ਼ਰ ਨਹੀਂ ਆ ਰਹੀ ਪਤੰਗਬਾਜ਼ੀ 'ਤੇ ਪਾਬੰਦੀ ਹੈ ਲੇਕਿਨ ਯਾ ਨਾਜ਼ਰੀਨ ਯਹਾਂ ਪੇ ਜੋ ਹੈ ਵੋ ਪਤੰਗਬਾਜ਼ੀ ਕਾਫੀ ਜ਼ਿਆਦਾ ਹੈ ਇਹ ਸਾਤ ਆਠ ਯਹਾਂ ਪੇ ਔਰ ਇਹ ਅਗਰ ਕੈਮਰਾਮੈਨ ਨਜ਼ਰ ਦੌੜਾਏ ਇਸ ਜਗ੍ਹਾ ਪਰ ਆਪਕੋ ਦਿਖਾਏ ਤੋ ਯਹਾਂ ਪਰ ਵੀ ਪਤੰਗਬਾਜ਼ੀ ਹੋ ਰਹੀ ਹੈ ਪੁਲਿਸ ਕੀ ਰੇਟ ਹੈ ਔਰ ਪੁਲਿਸ ਕੇ ਪਾਸ ਜੋ ਲੋਕ ਜਾਤੇ ਹੈ ਉਨਕੇ ਸਾਥ ਕਿਆ ਸਲੂਕ ਕੀਆ ਜਾਤਾ ਔਰ ਪੁਲਿਸ ਕੀ ਆਪਣੀ ਥਾਣਾ ਕੋਟ ਲਖਪਤ ਕਾ ਏਰੀਆ ਯੇ ਯਹਾਂ ਪੇ ਆਪ ਦੇਖ ਸਕਤੇ ਹੈ ਆਸਮਾਨ ਪਰ ਕਿਤਨੀ ਪਤੰਗੇ ਹੈ ਔਰ ਲੋਕ ਬੱਚੇ ਜੋ ਹੈ ਵੋ ਛਤੋਂ ਪੇ ਚੜ੍ਹ ਕੇ ਪਤੰਗ ਬਿਲਾ ਖੌਫ ਓ ਖਤਰ ਉਡਾ ਰਹੇ ਹੈ ਔਰ ਅਭੀ ਇੱਕ ਡੋਰ ਜੋ ਹੈ ਵੋ ਯਹਾਂ ਸੇ ਗੁਜ਼ਰੀ ਹੈ ਯਹਾਂ ਪੇ ਹਮਾਰੇ ਕ੍ਰਿਊ ਨੇ ਪਕੜੀ ਹੈ ਯੇ ਕਿਆ ਹੋ ਰਿਹਾ ਹੈ ਯਹਾਂ ਪੇ ਲਾਹੌਰ ਮੇਂ ਬਸੰਤ ਮਨਾਨੇ ਕੇ ਲੀਏ ਹਕੂਮਤ ਨੇ ਕਹਾ ਥਾ ਔਰ ਲੇਕਿਨ ਬਾਅਦ ਮੇਂ ਉਸਕਾ ਨੋਟਿਸ ਵੀ ਹੁਆ ਅਭੀ ਕੋਈ ਫੈਸਲਾ ਵੀ ਨਹੀਂ ਸਾਹਮਣੇ ਆਇਆ ਯਹਾਂ ਪੇ ਪਤੰਗੇ ਉੜ ਰਹੀ ਹੈ ਪੁਲਿਸ ਆਪਣੀ ਰਿਟ ਪੇ ਤਵੱਜੋ ਨਹੀਂ ਦੇ ਰਹੀ ਹੈ ਪੁਲਿਸ ਕਾਮ ਨਹੀਂ ਕਰ ਰਹੀ ਹੈ ਯੇ ਕੋਟ ਲਖਪਤ ਥਾਣੇ ਕਾ ਏਰੀਆ ਜਹਾਂ ਪੇ ਪੁਲਿਸ ਆਪਣੀ ਕਾਮ ਨਹੀਂ ਕਰ ਰਹੀ ਔਰ ਜੋ ਸਾਇਲੀਨ ਜਾਤੇ ਉਨਕੇ ਸਾਥ ਜਿਸ ਤਰ੍ਹਾਂ ਕਾ ਸਲੂਕ ਕਰਤੇ ਹੈ ਵੋ ਵੀ ਆਪ ਦੇਖ ਰਹੇ ਹੈ